ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨਵਪ੍ਰੀਤ ਹੈ ਤੇ ਮੈਂ ਜਰਮਨ ਦੇ ਵਿੱਚ ਐਜ਼ ਅ ਰਜਿਸਟਰਡ ਨਰਸ ਕੰਮ ਕਰਦੀ ਹਾਂ। ਅੱਜ ਦੀ ਇਹ ਵੀਡੀਓ ਮੇਰੇ ਉਹਨਾਂ ਭੈਣ ਭਰਾਵਾਂ ਵਾਸਤੇ ਹੈ ਜਿਹੜੇ ਜਰਮਨ ਮੂਵ ਹੋ ਕੇ ਐਜ਼ ਅ ਨਰਸ ਕੰਮ ਕਰਨਾ ਚਾਹੁੰਦੇ ਆ। ਤੇ ਮੈਨੂੰ ਪਤਾ ਜਦੋਂ ਆਪਾਂ ਇੰਡੀਆ ਹੁੰਦੇ ਆਪਣੇ ਮਨ ਦੇ ਵਿੱਚ ਬੜੇ ਕੁਐਸਚਨਸ ਹੁੰਦੇ ਆ ਕਿ ਕੀ ਸਟੈਪਸ ਨੇ ਫੋਲੋ ਕਰਕੇ ਜਿਹੜਾ ਮੈਂ ਆਹ ਕੰਟਰੀ 'ਚ ਮੂਵ ਹੋ ਸਕਦੀ ਹਾਂ, ਜਾਂ ਫਿਰ ਕਿਹੜੀਆਂ ਰਿਕੁਆਇਰਮੈਂਟਸ ਮੈਨੂੰ ਫੁੱਲਫਿਲ ਕਰਨੀਆਂ ਪੈਣੀਆਂ, ਜਾਂ ਕੀ ਚੈਲੰਜਸ ਨੇ ਜਿਹੜੇ ਮੈਨੂੰ ਫੇਸ ਕਰਨੇ ਪੈ ਸਕਦੇ ਆ। ਮੈਂ ਟਰਾਈ ਕਰੂੰਗੀ ਅੱਜ ਦੀ ਆਪਣੀ ਵੀਡੀਓ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਦੇ ਲਈ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਬੈਨੀਫਿਟਸ ਤੋਂ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਬੈਨੀਫਿਟਸ ਹੀ ਦੇਖਦੇ ਹਾਂ ਜੇ ਆਪਾਂ ਕਿਸੇ ਕੰਟਰੀ ਦੇ ਵਿੱਚ ਮੂਵ ਹੋਣਾ ਹੈ ਨਾ। ਤੇ ਸਭ ਤੋਂ ਪਹਿਲਾ ਬੈਨੀਫਿਟ ਤਾਂ ਸੈਲਰੀ। ਦੇਖੋ ਇੰਡੀਆ ਦੇ ਅਕੋਰਡਿੰਗ ਤਾਂ ਬਹੁਤ ਵਧੀਆ ਸੈਲਰੀ ਇਹਨਾਂ ਕੰਟਰੀਜ਼ ਦੇ ਵਿੱਚ ਸਾਨੂੰ ਮਿਲਦੀ ਹੈ, ਜਰਮਨ ਦੇ ਵਿੱਚ ਵੀ ਇੱਦਾਂ ਹੀ ਆ। ਦੂਸਰਾ ਇੱਥੋਂ ਦਾ ਹੈਲਥ ਕੇਅਰ ਸਿਸਟਮ, ਬਹੁਤ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਬੈਟਰ ਹੈ ਨਾ ਆਪਣਾ ਫਿਊਚਰ ਕਰ ਸਕਦੀਆਂ। ਅਤੇ ਇੱਥੋਂ ਦਾ ਜਿਹੜਾ ਐਜੂਕੇਸ਼ਨ ਸਿਸਟਮ ਆ, ਇੱਥੋਂ ਦੀਆਂ ਬਹੁਤ ਸਾਰੀਆਂ ਪਬਲਿਕ ਯੂਨੀਵਰਸਿਟੀਜ਼ ਆ ਜਿਹਦੇ ਵਿੱਚ ਐਜੂਕੇਸ਼ਨ ਬਿਲਕੁਲ ਫ੍ਰੀ ਆਫ ਕਾਸਟ ਆ, ਹੈ ਨਾ। ਕੋਈ ਜ਼ਿਆਦਾ ਫੀਸ ਨਹੀਂ ਹੈਗੀ। ਜੇ ਤੁਸੀਂ ਇੱਥੇ ਆ ਕੇ BSc ਕੀਤੀ ਹੈ, ਜੇ ਤੁਸੀਂ ਇੱਥੇ ਆ ਕੇ MSc ਕਰਨਾ ਚਾਹੁੰਦੇ ਹੋ, ਤੁਹਾਡੇ ਕੋਲ ਬਹੁਤ ਵਧੀਆ ਅਪੋਰਚੁਨਿਟੀਜ਼ ਹੁੰਦੀਆਂ ਇੱਥੇ। ਐਂਡ ਇੱਕ ਚੀਜ਼ ਹੋਰ ਆ, ਜੇ ਤੁਸੀਂ ਐਜ਼ ਅ ਸਕਿਲਡ ਵਰਕਰ ਜੇ ਨਰਸਿੰਗ ਤੁਸੀਂ ਕੀਤੀ ਆ ਅਤੇ ਜੇ ਤੁਸੀਂ ਕੁਛ ਰਿਕੁਆਇਰਮੈਂਟਸ ਇਹਨਾਂ ਕੰਟਰੀ ਦੀਆਂ ਫੁੱਲਫਿਲ ਕਰਦੇ ਆ ਤਾਂ ਤੁਸੀਂ ਆਪਣੀ ਫੈਮਿਲੀ ਨੂੰ, ਆਪਣੇ ਸਪਾਊਸ ਨੂੰ, ਆਪਣੇ ਹਸਬੈਂਡ ਜਾਂ ਆਪਣੀ ਵਾਈਫ ਅਤੇ ਆਪਣੇ ਬੱਚੇ ਨੂੰ ਨਾਲ ਲੈ ਕੇ ਆ ਸਕਦੇ ਹੋ ਪਹਿਲੇ ਦਿਨ ਤੋਂ ਹੀ ਇੱਥੇ ਜਰਮਨ, ਜਿਹੜੀ ਬਹੁਤ ਵਧੀਆ ਚੀਜ਼ ਆ, ਹੈ ਨਾ। ਮੋਸਟਲੀ ਆਪਾਂ ਨੂੰ ਪਤਾ ਮਤਲਬ ਅਦਰ ਕੰਟਰੀਜ਼ ਦੇ ਵਿੱਚ ਬਹੁਤ ਔਖਾ ਵਾ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਜਾਣਾ। ਐਂਡ ਉਸ ਤੋਂ ਬਾਅਦ ਇੱਕ ਚੀਜ਼ ਇਹ ਆ ਕਿ ਜਿਹੜੇ ਨਵੇਂ ਰੂਲਸ ਹੋਏ ਆ ਉਹਦੇ ਅਕੋਰਡਿੰਗ ਆਪਾਂ ਜਰਮਨ ਦੇ ਵਿੱਚ 3 ਸਾਲ ਤੋਂ ਬਾਅਦ ਆਪਣੀ PR ਅਤੇ 5 ਸਾਲ ਦੀ ਰੈਜ਼ੀਡੈਂਸੀ ਤੋਂ ਬਾਅਦ ਆਪਾਂ ਇੱਥੇ ਸਿਟੀਜ਼ਨਸ਼ਿਪ ਲਈ ਅਪਲਾਈ ਕਰ ਸਕਦੇ ਹਾਂ, ਜਿਹੜਾ ਕਿ ਬਹੁਤ ਵਧੀਆ ਰੂਲ ਆ। ਅੱਜ ਤੋਂ ਪਹਿਲਾਂ, ਹੁਣ ਤੋਂ ਪਹਿਲਾਂ ਇਹ ਚੀਜ਼ ਇੱਥੇ ਬਹੁਤ ਡਿਫੀਕਲਟ ਸੀਗੀ, ਹੈ ਨਾ। ਤੁਹਾਨੂੰ ਪਤਾ ਕਿ 8-8 9-9 ਸਾਲ ਲੱਗ ਜਾਂਦੇ ਸੀ ਸਿਟੀਜ਼ਨਸ਼ਿਪ ਅਪਲਾਈ ਕਰਨ ਵਾਸਤੇ। ਹੁਣ ਜਿਹੜਾ ਆ ਸਕਿਲਡ ਵਰਕਰਸ ਲਈ ਇਹ ਚੀਜ਼ ਬਹੁਤ ਇਹਨਾਂ ਨੇ ਈਜ਼ੀ ਕਰਤੀ ਅਤੇ ਬਹੁਤ ਵਧੀਆ ਚੀਜ਼ ਆ, ਬਹੁਤ ਹੀ ਮੋਟੀਵੇਟਿੰਗ ਆ, ਹੈ ਨਾ। ਆਪਾਂ ਆਪਣਾ ਘਰ ਛੱਡ ਕੇ ਆਉਂਦੇ ਹਾਂ ਅਤੇ ਆਪਾਂ ਨੂੰ ਇੱਥੇ ਸਿਕਿਉਰਿਟੀ ਨਹੀਂ ਹੁੰਦੀ ਵੀ ਆਪਾਂ PR ਹੋ ਸਕਦੇ ਹਾਂ ਜਾਂ ਨਹੀਂ। ਇਹੀ ਇੱਕ ਮੇਨ ਰੀਜ਼ਨ ਹੁੰਦਾ ਸਭ ਦਾ ਕਿ ਜੇ ਆਪਾਂ ਆਪਣੀ ਕੰਟਰੀ ਨੂੰ ਲੀਵ ਕਰ ਵੀ ਰਹੇ ਹਾਂ ਅਤੇ ਕੀ ਸਾਡਾ ਲਿਵਿੰਗ ਸਿਕਿਉਰ ਕੀ ਆ, ਮਤਲਬ ਕਿੰਨੀ ਕੁ ਸਿਕਿਉਰਿਟੀ ਆ ਸਾਡੀ ਉਹ ਕੰਟਰੀ ਦੇ ਵਿੱਚ, ਹੈ ਨਾ। ਇਹ ਸਾਰੀਆਂ ਚੀਜ਼ਾਂ, ਇਹ ਤਾਂ ਆ ਗਏ ਬੈਨੀਫਿਟਸ। ਉਸ ਤੋਂ ਬਾਅਦ ਦੀ ਜੇ ਗੱਲ ਕਰੀਏ ਇੱਥੇ ਰਿਕੁਆਇਰਮੈਂਟਸ ਕੀ ਆ, ਜੇ ਤੁਹਾਨੂੰ ਕਿਹੜੀਆਂ ਰਿਕੁਆਇਰਮੈਂਟਸ ਜਿਹੜੀਆਂ ਤੁਹਾਨੂੰ ਫੁੱਲਫਿਲ ਕਰਨੀਆਂ ਪੈ ਸਕਦੀਆਂ ਜੇ ਤੁਸੀਂ ਆਉਂਦੇ ਹੋ, ਹੈ ਨਾ। ਸਭ ਤੋਂ ਪਹਿਲਾਂ ਤਾਂ ਜੇ ਤੁਸੀਂ BSc ਕੀਤੀ ਆ, ਜੇ ਤੁਸੀਂ ਨਰਸਿੰਗ BSc ਡਿਗਰੀ ਕੀਤੀ ਆ, ਤੁਹਾਡੇ ਕੋਲ ਤੁਹਾਡੀ BSc ਦੀ ਡਿਗਰੀ, ਹੈ ਨਾ। ਉਸ ਤੋਂ ਬਾਅਦ ਜੇ ਤੁਸੀਂ GNM ਕੀਤੀ ਆ ਅਤੇ GNM ਦਾ ਤੁਹਾਨੂੰ ਪਤਾ ਡਿਪਲੋਮਾ, ਹੈ ਨਾ। ਇਹ ਚੀਜ਼ਾਂ, ਅਤੇ ਤੁਹਾਡੇ ਜਿਹੜੇ ਸਟੇਟ ਤੋਂ ਵੀ ਤੁਸੀਂ ਕੀਤਾ ਉੱਥੋਂ ਦੇ ਸਟੇਟ ਦੀ ਕਾਊਂਸਿਲ ਤੋਂ ਰਜਿਸਟਰਡ ਹੋਣੀਆਂ ਚਾਹੀਦੀਆਂ ਇਹ ਚੀਜ਼ਾਂ। ਐਂਡ ਦੂਸਰੀ ਗੱਲ ਹੈਗੀ ਜਿਹੜੀ, ਵੈਸੇ ਇਹ ਕੁਐਸਚਨ ਬਹੁਤ ਜ਼ਿਆਦਾ ਲੋਕ ਪੁੱਛਦੇ ਆ ਕਿ GNM ਵਾਲੇ ਵੀ ਮੂਵ ਹੋ ਸਕਦੇ ਕਿ ਨਹੀਂ। ਬਿਲਕੁਲ ਹੋ ਸਕਦੇ ਆ, ਕਿਉਂਕਿ ਜਿਹੜਾ ਜਰਮਨ ਦੇ ਵਿੱਚ ਨਰਸਿੰਗ ਦੀ ਸਟੱਡੀ ਆ ਉਹਨੂੰ ਇਹ ਲੋਕ ਆਊਸਬਿਲਡਿੰਗ ਕਹਿੰਦੇ ਆ। ਜਿਵੇਂ ਆਪਾਂ GNM ਕਹਿ ਦਿੰਦੇ ਹੈ ਨਾ ਡਿਪਲੋਮਾ, ਅਤੇ BSc ਨਰਸਿੰਗ ਨੂੰ ਆਪਾਂ ਡਿਗਰੀ ਕਹਿ ਦਿੰਦੇ ਆ। ਇਹ ਲੋਕ ਇੱਥੇ ਇਹਨੂੰ GNM, ਇਹਦੇ ਨਰਸਿੰਗ ਦੀ ਸਟੱਡੀ ਨੂੰ ਹਾਊਸਬਿਲਡਿੰਗ ਕਹਿੰਦੇ ਆ, ਜਿਹਦੀ ਡਿਊਰੇਸ਼ਨ 3 ਸਾਲ ਦੀ ਹੁੰਦੀ ਆ। ਅਤੇ ਜਿਹੜਾ ਆਪਣਾ GNM ਆ ਇੰਡੀਆ ਦੇ ਵਿੱਚ ਉਹ 3.5 ਸਾਲ, ਪੌਣੇ 4 ਸਾਲ ਲੱਗ ਜਾਂਦੇ, ਉਹਨੂੰ ਪਤਾ ਹੀ ਹੈ। ਅਤੇ ਉਹਦੇ ਅਕੋਰਡਿੰਗ ਆਪਾਂ ਗੱਲ ਕਰੀਏ ਕੰਪੈਰੇਟਿਵਲੀ ਅਤੇ ਜਿਹੜਾ ਆਰਸ ਤਾਂ ਕੰਪਲੀਟ ਹੋ ਹੀ ਜਾਂਦੇ ਆ, ਅਤੇ GNM ਵਾਲੇ ਵੀ ਬਿਲਕੁਲ ਤੁਸੀਂ ਅਪਲਾਈ ਕਰ ਸਕਦੇ ਆ, ਹੈ ਨਾ। ਉਸ ਤੋਂ ਬਾਅਦ MSc ਵੀ BSc, ਇਹ ਸਾਰੇ ਐਲੀਜੀਬਲ ਆ ਇਸ ਚੀਜ਼ ਦੇ ਲਈ। ਐਂਡ ਤੁਹਾਡੀ ਜਿਹੜੀ ਡਿਗਰੀ ਆ, ਤੁਹਾਡਾ ਡਿਪਲੋਮਾ ਤੁਹਾਡੇ ਸਟੇਟ ਤੋਂ, ਕਾਊਂਸਿਲ ਤੋਂ ਤੁਹਾਡਾ ਕੀ ਆ ਉਹ ਅਪਰੂਵ ਹੋਣਾ ਚਾਹੀਦਾ, ਰਜਿਸਟਰਡ ਹੋਣੇ ਚਾਹੀਦੇ ਆ ਤੁਸੀਂ। ਐਂਡ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇੱਥੋਂ ਦੀ ਜਿਹੜੀ ਸੈਕਿੰਡ ਰਿਕੁਆਇਰਮੈਂਟ ਆ ਉਹ ਹੋਏਗੀ ਲੈਂਗੁਏਜ। ਦੇਖੋ ਆਪਣਾ ਪ੍ਰੋਫੈਸ਼ਨ ਹੀ ਇੱਦਾਂ ਦਾ ਵਾ, ਕਈ ਲੋਕ ਮਤਲਬ ਜਦੋਂ ਮੈਂ ਇਸ ਤੋਂ ਪਹਿਲਾਂ ਆਪਾਂ ਜਦੋਂ ਕਿਸੇ ਨਾਲ ਗੱਲ ਕਰਦੇ ਆ ਨਾ ਕਿ ਤੁਸੀਂ ਮੂਵ ਹੋਣਾ ਅਤੇ ਤੁਹਾਡੀਆਂ ਰਿਕੁਆਇਰਮੈਂਟਸ ਕੀ ਨੇ, ਆਪਾਂ ਜਦੋਂ ਕਿਸੇ ਨੂੰ ਕਹਿੰਦੇ ਹਾਂ ਕਿ ਲੈਂਗੁਏਜ ਸਿੱਖਣੀ ਪੈਣੀ ਆ ਤਾਂ ਸਾਰੇ ਪਿੱਛੇ ਹਟ ਜਾਂਦੇ ਆ ਕਿ ਨਹੀਂ ਲੈਂਗੁਏਜ ਬਹੁਤ ਔਖਾ ਵਾ, ਕਿ ਕਲਚਰਲ ਬੈਰੀਅਰ ਆ ਜਾਂਦੇ ਆ। ਠੀਕ ਆ, ਪਰ ਤੁਸੀਂ ਖੁਦ ਸੋਚ ਕੇ ਦੇਖੋ, ਤੁਸੀਂ ਇੱਦਾਂ ਦੇ ਪ੍ਰੋਫੈਸ਼ਨ ਦੇ ਵਿੱਚ ਆ, ਤੁਸੀਂ ਕਿਸੇ ਦੀਆਂ ਨੀਡਸ ਨੂੰ ਅਸੈਸ ਕਰਨਾ, ਤੁਸੀਂ ਨਰਸਿੰਗ ਪ੍ਰੋਫੈਸ਼ਨ ਦੇ ਵਿੱਚ ਆ, ਤੁਸੀਂ ਵਿਦਾਊਟ ਲੈਂਗੁਏਜ ਤੁਸੀਂ ਇਹ ਪ੍ਰੋਫੈਸ਼ਨ ਨੂੰ ਕਿੱਦਾਂ ਕਰ ਲਓਗੇ, ਹੈ ਨਾ। ਜੇ ਮਤਲਬ ਦੇਖੋ ਆਪਾਂ ਆਪਣੇ ਕੋਲ ਪੇਸ਼ੈਂਟਸ ਹੁੰਦੇ, ਆਪਾਂ ਜੇ ਉਹਨੂੰ ਸਮਝ ਹੀ ਨਹੀਂ ਪਾਵਾਂਗੇ ਤਾਂ ਆਪਾਂ ਆਪਣਾ ਕੰਮ ਕਿਵੇਂ ਕਰ ਲਵਾਂਗੇ। ਅਤੇ ਉਹਨਾਂ ਦੀਆਂ ਨੀਡਸ ਨੂੰ ਅਸੈਸ ਕਰਨ ਵਾਸਤੇ ਲੈਂਗੁਏਜ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਤੁਹਾਨੂੰ ਪਤਾ ਕਿ ਹਰੇਕ ਲੈਂਗੁਏਜ ਦੇ 6 ਪਾਰਟ ਹੁੰਦੇ ਆ, ਜਿਵੇਂ A1 A2 B1 B2 C1 C2। ਅਤੇ ਜਿਹੜਾ ਜਰਮਨ ਦੇ ਵਿੱਚ ਤੁਹਾਨੂੰ B1 ਤੱਕ ਦੀ ਲੈਂਗੁਏਜ ਤੁਸੀਂ ਕਰਕੇ ਜਰਮਨ ਮੂਵ ਹੋ ਸਕਦੇ ਹੋ।
ਕਈ ਮਤਲਬ ਸਟੇਟਸ ਇੱਦਾਂ ਦੀਆਂ ਨੇ ਜਰਮਨ ਦੇ ਵਿੱਚ ਜਿੱਥੇ B2 ਵੀ ਕਹਿੰਦੇ ਆ, ਪਰ ਹੁਣ ਜਿਹੜਾ ਕਰੰਟ ਸਿਨੈਰੀਓ ਚੱਲਦਾ ਪਿਆ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਦੱਸਾਂ ਤਾਂ B1 ਦੇ ਨਾਲ ਵੀ ਤੁਸੀਂ ਮੂਵ ਹੋ ਸਕਦੇ ਹੋ, ਕਿਉਂਕਿ ਬਹੁਤ ਜ਼ਿਆਦਾ ਨੀਡ ਆ ਇੱਥੇ ਪੈਰਾਮੈਡੀਕਲ ਸਟਾਫ ਦੀ, ਤਾਂ ਕਰਕੇ। ਐਂਡ ਹਾਂ, ਕਈ ਕੇਸਿਸ ਦੇ ਵਿੱਚ ਸਾਨੂੰ B2 ਕਰਨੀ ਪੈਂਦੀ ਹੈ ਇੱਥੇ ਆ ਕੇ, ਅਤੇ ਉਹ ਤੁਹਾਨੂੰ ਵਿਦਿਨ 6 ਮੰਥ ਇੱਥੇ ਆ ਕੇ ਕਰਨੀ ਪੈ ਸਕਦੀ ਆ। ਐਂਡ ਉਸ ਤੋਂ ਬਾਅਦ ਗੱਲ ਕਰੀਏ ਐਕਸਪੀਰੀਅੰਸ ਦੀ, ਐਕਸਪੀਰੀਅੰਸ ਬਿਲਕੁਲ ਵੀ ਨੀਡਡ ਨਹੀਂ ਹੈਗਾ। ਕਈ ਲੋਕ ਪੁੱਛਦੇ ਆ ਕਿ ਐਕਸਪੀਰੀਅੰਸ ਤੋਂ ਬਿਨਾਂ ਅਸੀਂ ਆ ਸਕਦੇ ਹਾਂ। ਹਾਂਜੀ, ਤੁਸੀਂ ਬਿਲਕੁਲ ਵਿਦਾਊਟ ਐਕਸਪੀਰੀਅੰਸ, ਜ਼ੀਰੋ ਐਕਸਪੀਰੀਅੰਸ ਤੁਸੀਂ ਇੱਥੇ ਮੂਵ ਹੋ ਸਕਦੇ ਆ। ਤੁਹਾਨੂੰ ਸਿਰਫ ਤੁਹਾਡੀ BSc ਨਰਸਿੰਗ ਡਿਗਰੀ, ਤੁਹਾਡੀ GNM ਡਿਪਲੋਮਾ ਅਤੇ ਤੁਹਾਡਾ ਜਿਹੜਾ ਰਜਿਸਟ੍ਰੇਸ਼ਨ ਵਗੈਰਾ ਤੁਹਾਡਾ ਸਾਰਾ ਡਨ ਹੋਣਾ ਚਾਹੀਦਾ ਇੰਡੀਆ ਤੋਂ, ਅਤੇ ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ ਆ। B1 ਤੱਕ ਲੈਂਗੁਏਜ ਦੀ ਤੁਹਾਡਾ ਐਗਜ਼ਾਮ ਤੁਹਾਡੇ ਡਨ ਹੋਣੇ ਚਾਹੀਦੇ, ਤੁਹਾਡੇ ਵਿਦ ਸਰਟੀਫਿਕੇਸ਼ਨ, ਹੈ ਨਾ। ਅਤੇ ਇੰਡੀਆ ਦੇ ਵਿੱਚ ਗੋਇਥੇ ਇੰਸਟੀਟਿਊਟ ਆ, ਜਿੱਥੋਂ ਮੈਂ ਵੀ ਗੋਇਥੇ ਤੋਂ ਹੀ ਕੀਤਾ ਸੀ। ਉੱਥੋਂ ਤੁਸੀਂ ਆਪਣੀ ਐਗਜ਼ਾਮਸ ਦੇ ਕੇ ਜਿਹੜੀ ਜਿਹੜੀ ਲੈਂਗੁਏਜ ਦੇ ਕਰਕੇ ਕੰਪਲੀਟ ਪ੍ਰੋਸੈਸ, ਤੁਸੀਂ ਇਸ ਚੀਜ਼ ਲਈ ਐਲੀਜੀਬਲ ਹੋ ਜਾਂਦੇ ਹੋ। ਅਤੇ ਹੁਣ ਆਪਾਂ ਗੱਲ ਕਰਾਂਗੇ ਕਿ ਜੇ ਤੁਹਾਡੇ ਕੋਲ ਇਹ ਸਾਰੀਆਂ ਚੀਜ਼ਾਂ ਹੈਗੀਆਂ, ਤੁਸੀਂ ਖੁਦ ਤੋਂ ਆਪਣਾ ਪ੍ਰੋਸੈਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਿੱਦਾਂ ਕਰ ਸਕਦੇ ਹੋ। ਬਹੁਤ ਸਾਰੀਆਂ ਵੈਸੇ ਪੰਜਾਬ ਦੇ ਵਿੱਚ ਅਤੇ ਆਪਣੇ ਇੰਡੀਆ ਦੇ ਵਿੱਚ ਬਹੁਤ ਕੰਸਲਟੈਂਸੀਜ਼ ਨੇ ਜਿਹੜੀਆਂ ਹੈਲਪ ਕਰਦੀਆਂ ਨੇ ਮੂਵ ਹੋਣ ਵਾਸਤੇ, ਇਮੀਗ੍ਰੇਸ਼ਨ ਵਾਸਤੇ, ਹੈ ਨਾ। ਜਿਹੜੇ ਬਹੁਤ ਸਾਰੇ ਨਰਸਿਸ ਨੇ ਮਾਈਗ੍ਰੇਟ ਕਰ ਰਹੇ ਆ, ਉਹਨਾਂ ਦੀ ਹੈਲਪ ਦੇ ਨਾਲ। ਅਤੇ ਵੈਸੇ ਜੇ ਤੁਸੀਂ ਖੁਦ ਤੋਂ ਵੀ ਕਰ ਸਕਦੇ ਹੋ, ਕਿਉਂਕਿ ਮੈਂ ਹੁਣ ਜਿੰਨਾ ਇੱਥੇ ਆ ਕੇ ਦੇਖਿਆ, ਵੈਸੇ ਮੈਂ ਕੰਸਲਟੈਂਸੀ ਤੋਂ ਹੀ ਕਰਵਾਇਆ ਸੀ, ਬਟ ਇੱਥੇ ਆ ਕੇ ਜਿਵੇਂ ਮੈਂ ਦੇਖਦੀ ਹਾਂ ਕਿ ਬਹੁਤ ਸਾਰੇ ਸਟੂਡੈਂਟਸ ਆਪ ਹੀ ਕਰ ਲੈਂਦੇ ਆ। ਕੋਈ ਕਹਿੰਦੇ ਇੰਨਾ ਔਖਾ ਕੰਮ ਨਹੀਂ ਹੈਗਾ, ਅਤੇ ਮੈਂ ਉਹ ਵੀ ਪ੍ਰੋਸੈਸ ਮਤਲਬ ਉਹਨਾਂ ਤੋਂ ਪੁੱਛ ਕੇ ਮੈਂ ਮਤਲਬ ਸ਼ੇਅਰ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ। ਜੇ ਤੁਸੀਂ ਖੁਦ ਤੋਂ ਕਰ ਸਕਦੇ ਹੋ ਤਾਂ ਕਿੱਦਾਂ। ਦੇਖੋ, ਔਨਲਾਈਨ ਇਹਨਾਂ ਦੇ ਗੂਗਲ ਦੇ ਉੱਪਰ ਤੁਸੀਂ ਸਰਚ ਕਰ ਸਕਦੇ ਹੋ ਜਰਮਨ ਦੇ ਵਿੱਚ ਜਰਮਨ ਦੀਆਂ ਬਹੁਤ ਸਾਰੀਆਂ ਸਟੇਟਸ ਆ। ਤੁਸੀਂ ਕਿਹੜੀ ਸਟੇਟ 'ਚ ਜਾ ਕੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਉੱਥੋਂ ਦੀ ਸਟੇਟ ਦੀ ਨਰਸਿੰਗ ਕਾਊਂਸਲ ਦੀ ਵੈਬਸਾਈਟ 'ਤੇ ਤੁਸੀਂ ਜਾਣਾ ਵਾ, ਅਤੇ ਉੱਥੇ ਤੁਹਾਨੂੰ ਫੋਰਮ ਡਾਊਨਲੋਡ ਕਰਨਾ ਪੈਣਾ। ਉਹ ਫੋਰਮ ਦੇ ਅਕੋਰਡਿੰਗ ਤੁਹਾਨੂੰ ਆਪਣੇ ਸਾਰੇ ਡਾਕੂਮੈਂਟਸ ਆ ਜਿਹੜੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਆਪਣਾ BSc ਨਰਸਿੰਗ GNM ਦਾ ਜਿਹੜਾ ਤੁਹਾਡਾ ਮਤਲਬ ਜਿਹੜਾ ਸਰਟੀਫਿਕੇਟ ਆ, ਹੈ ਨਾ, ਆਪਣਾ ਡਿਪਲੋਮਾ, ਅਤੇ BSc ਨਰਸਿੰਗ ਦੀ ਡਿਗਰੀ, ਆਪਣੇ 4 ਸਾਲਾਂ ਦੀ ਮਾਰਕਸ਼ੀਟਸ, ਉਸ ਤੋਂ ਬਾਅਦ ਤੁਹਾਡਾ CV, ਤੁਹਾਡਾ ਪਾਸਪੋਰਟ, ਐਂਡ ਤੁਹਾਡੇ ਕਾਲਜ ਤੋਂ ਮਿਲੀ ਹੋਈ ਇੱਕ ਟਰਾਂਸਕ੍ਰਿਪਟ ਹੁੰਦੀ ਆ, ਹੈ ਨਾ। ਉਹ ਤੁਸੀਂ ਆਪਣੇ ਕਾਲਜ ਤੋਂ ਪੁੱਛੋਗੇ, ਤੁਹਾਨੂੰ ਪਤਾ ਲੱਗ ਜਾਣਾ ਕਿ 4 ਸਾਲਾਂ ਦੇ ਵਿੱਚ ਜਿੰਨੇ ਵੀ ਤੁਹਾਡੇ ਮਾਰਕਸ ਵਗੈਰਾ ਹੁੰਦੇ ਆ, ਉਹ ਇੱਕ ਤੁਹਾਨੂੰ ਪ੍ਰੋਪਰ ਮਤਲਬ ਟਰਾਂਸਕ੍ਰਿਪਟ ਬਣਾ ਕੇ ਦਿੰਦੇ ਆ। ਇਹ ਸਾਰੇ ਡਾਕੂਮੈਂਟਸ ਨੂੰ ਆਪਾਂ ਨੂੰ ਜਰਮਨ ਦੇ ਵਿੱਚ ਟਰਾਂਸਲੇਟ ਕਰਵਾਉਣਾ ਪੈਂਦਾ। ਜਰਮਨ ਦੇ ਵਿੱਚ ਟਰਾਂਸਲੇਟ ਕਰਵਾਉਣ ਤੋਂ ਬਾਅਦ ਆਪਾਂ ਦਿੱਲੀ ਜਰਮਨ ਐਮਬੈਸੀ ਦੇ ਵਿੱਚ ਜਾਣਾ, ਉੱਥੋਂ ਇਹ ਸਾਰੇ ਡਾਕੂਮੈਂਟਸ ਅਟੈਸਟ ਕਰਵਾਉਣੇ ਆ। ਅਟੈਸਟ ਕਰਵਾਉਣ ਤੋਂ ਬਾਅਦ ਆਪਾਂ ਨੂੰ ਇਹ ਸਾਰੇ ਡਾਕੂਮੈਂਟਸ ਜਿਹੜੀ ਜਰਮਨ ਦੀ ਜਿਹੜੀ ਵੀ ਕਾਊਂਸਲ ਦੇ ਵਿੱਚ, ਤੁਸੀਂ ਜਿਹੜੀ ਸਟੇਟ ਦੇ ਕਾਊਂਸਲ ਦੇ ਵਿੱਚ ਆਪਣੇ ਪੇਪਰਸ ਭੇਜਣਾ ਚਾਹੁੰਦੇ ਹੋ, ਮਤਲਬ ਜਿੱਥੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਉੱਥੇ ਤੁਸੀਂ ਉਹਨਾਂ ਦੀ ਕਾਊਂਸਲ ਨੂੰ ਇਹ ਸਾਰੇ ਡਾਕੂਮੈਂਟਸ, ਓਰੀਜਨਲ ਡਾਕੂਮੈਂਟਸ ਆਪਣੇ ਪੋਸਟ ਕਰਨੇ ਹੁੰਦੇ ਆ। ਅਤੇ ਫਿਰ ਉੱਥੋਂ ਤੁਹਾਨੂੰ ਇੱਕ ਮਤਲਬ ਥੋੜ੍ਹੇ ਜਿਹੇ ਟਾਈਮ ਤੋਂ ਬਾਅਦ, ਜਦੋਂ ਤੁਹਾਡੇ ਡਾਕੂਮੈਂਟਸ ਆ ਸਾਰੇ ਇਵੈਲੂਏਟ ਕਰਦੇ ਆ, ਉਸ ਤੋਂ ਬਾਅਦ ਉਹ ਤੁਹਾਨੂੰ ਇੱਕ ਨਾ ਸਰਟੀਫਿਕੇਟ ਦਿੰਦੇ ਆ, ਇੱਕ ਲਾਇਸੈਂਸ ਦਿੰਦੇ ਆ। ਇਹ ਲਾਇਸੈਂਸ 2 ਤਰ੍ਹਾਂ ਦਾ ਹੁੰਦਾ ਵਾ, ਹੈ ਨਾ। ਹੁਣ ਦੇਖੋ, ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਤੁਸੀਂ ਵਿਦ ਅਤੇ ਵਿਦਾਊਟ ਐਕਸਪੀਰੀਅੰਸ ਦੋਨੇ ਤਰੀਕੇ ਨਾਲ ਇੱਥੇ ਮੂਵ ਹੋ ਸਕਦੇ ਹੋ। ਬਟ ਕੀ ਹੈ ਕਿ ਸਮ ਟਾਈਮ ਇੱਦਾਂ ਹੁੰਦਾ ਕਿ ਜੇ ਤੁਸੀਂ ਵਿਦਾਊਟ ਐਕਸਪੀਰੀਅੰਸ ਆ, ਤੁਹਾਨੂੰ ਪਾਰਸ਼ੀਅਲ ਲਾਇਸੈਂਸ ਆ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ ਜਰਮਨ ਕਾਊਂਸਲ ਵੱਲੋਂ। ਉਹਦੇ ਵਿੱਚ ਕੀ ਹੈ ਕਿ ਤੁਹਾਨੂੰ ਇੱਥੇ ਆ ਕੇ ਕੁਛ ਐਗਜ਼ਾਮਸ ਦੇਣੇ ਪੈਂਦੇ ਆ। ਅਤੇ ਜੇ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਅਤੇ ਸਮ ਟਾਈਮ ਇੱਦਾਂ ਹੁੰਦਾ, ਹਮੇਸ਼ਾ ਇੱਦਾਂ ਨਹੀਂ ਹੁੰਦਾ, ਸਮ ਕਾਊਂਸਲਸ ਦੇ ਵਿੱਚ ਇੱਦਾਂ ਆ, ਸਮ ਸਟੇਟਸ ਜਿਹੜੀਆਂ ਜਰਮਨ ਦੀਆਂ, ਉਹ ਤੁਹਾਨੂੰ ਪਹਿਲਾਂ ਹੀ ਫੁੱਲੀ ਲਾਇਸੈਂਸ ਦੇ ਦਿੰਦੇ ਆ ਕਿ ਤੁਸੀਂ ਇੱਥੇ ਆ ਕੇ ਪਹਿਲੇ ਦਿਨ ਤੋਂ ਹੀ ਇੱਥੇ ਆ ਕੇ ਐਜ਼ ਅ ਰਜਿਸਟਰਡ ਨਰਸ ਕੰਮ ਕਰ ਸਕਦੇ ਹੋ। ਪਰ ਕਈ ਕੇਸਿਸ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਪਾਰਸ਼ੀਅਲੀ ਲਾਇਸੈਂਸ ਤੁਹਾਨੂੰ ਦਿੱਤਾ ਜਾਂਦਾ ਕਿ ਤੁਸੀਂ ਇੱਥੇ ਆ ਕੇ ਤੁਹਾਨੂੰ ਪੇਪਰ ਦੇਣਾ ਪੈਣਾ ਵਾ, 2 ਪੇਪਰ ਦੇਣੇ ਪੈਣੇ, ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਕੰਮ ਕਰ ਸਕਦੇ ਹੋ। ਹੁਣ ਤੁਹਾਨੂੰ ਮੈਂ ਥੋੜ੍ਹਾ ਜਿਹਾ ਇੱਥੇ ਆਪਣਾ ਦੱਸ ਦਿੰਦੀ ਹਾਂ। ਇਹ ਤਾਂ ਹੋ ਗਿਆ ਤਰੀਕਾ, ਹੈ ਨਾ, ਕਿ ਜੇ ਤੁਸੀਂ ਖੁਦ ਤੋਂ ਕਰਨਾ ਵਾ, ਇਹ ਸਾਰੇ ਡਾਕੂਮੈਂਟਸ ਤੁਸੀਂ ਆਪਣੇ ਜਿਹੜੇ ਵੀ ਮੈਂ ਤੁਹਾਨੂੰ ਦੱਸੇ ਆ, ਇਹਨਾਂ ਨੂੰ ਸਾਰਿਆਂ ਨੂੰ ਟਰਾਂਸਲੇਟ ਕਰਵਾ ਕੇ ਆਪਣੇ ਕਾਊਂਸਲ 'ਤੇ ਉੱਥੇ ਜਿਹੜਾ ਵੀ ਫੋਰਮ ਤੁਸੀਂ ਦੇਖਿਆ ਉਹਦੇ ਅਕੋਰਡਿੰਗ ਸਾਰੇ ਡਾਕੂਮੈਂਟਸ ਜਿਹੜੇ ਉਹਨਾਂ ਨੇ ਦੱਸੇ ਆ ਟਰਾਂਸਲੇਟ ਕਰਵਾਉਣ ਤੋਂ ਬਾਅਦ ਜਰਮਨ ਐਮਬੈਸੀ ਤੋਂ ਅਟੈਸਟ ਕਰਵਾ ਕੇ ਤੁਸੀਂ ਉਹਨਾਂ ਨੂੰ ਸੈਂਡ ਕਰਨੇ ਆ, ਉਹਨਾਂ ਨੂੰ ਪੋਸਟ ਕਰਨੇ ਆ ਓਰੀਜਨਲ ਡਾਕੂਮੈਂਟਸ। ਉਸ ਤੋਂ ਬਾਅਦ ਉਹ ਤੁਹਾਨੂੰ ਆਨਸਰ ਕਰਦੇ ਆ, ਤੁਹਾਨੂੰ ਲਾਇਸੈਂਸ ਪ੍ਰੋਵਾਈਡ ਕੀਤਾ ਜਾਂਦਾ, ਅਕੋਰਡਿੰਗ ਤੁਹਾਡੇ ਜਿਹੜੇ ਵੀ ਡਾਕੂਮੈਂਟਸ ਆ ਉਹਨਾਂ ਨੂੰ ਇਵੈਲੂਏਟ ਕੀਤਾ ਜਾਂਦਾ। ਇੱਥੇ ਇੱਕ ਗੱਲ ਮੈਂ ਜ਼ਰੂਰ ਐਡ ਕਰਨਾ ਚਾਹੁੰਦੀ ਹਾਂ, ਤੁਹਾਡੀ ਲੈਂਗੁਏਜ ਆ ਇੱਥੇ ਨਹੀਂ ਚਾਹੀਦੀ।
मतलब जे तुसीं अपने सिर्फ डॉक्यूमेंट्स अवैलूएट कराने आ उदों तक तुहानूं लैंगुएज की लोड़ नहीं हैगी। लैंगुएज की लोड़ तुहानूं जॉब करन वास्ते है, जिथे जाके तुसीं जॉब करनी है। लैंगुएज का सर्टिफिकेट तुहाडे इंपलॉयर लई आ। तुसीं अपने सर्टिफिकेट जिहड़े डिग्री के सर्टिफिकेट आ वो तुसीं विदाउट लैंगुएज ही अवैलूएट करवा सकते हैं। ठीक है जी, ये तो हो गया मतलब जे तुसीं खुद तो करना अपना प्रोसैस, फिर उत्तों तुहानूं थोड़े टाइम बाद लाइसेंस आ जांदा। उस तो बाद जो भी है जिमें जिमें वो तुहानूं गाइड करते हैं उस तरह तुसीं अपना जिहड़ा प्रोसैस आ अगे कैरी आउट कर। ते इत्थे मैं गल करना चाहुंदी हुण अपने प्रोसैस की, मैं जर्मन किद्दां मूव हुई हाँ। देखो मैं कंसलटेंसी की हैल्प लई सी, मैं खुद तो प्रोसैस नहीं किया। करियर टॉक्स विद मनप्रीत दिल्ली मैम ने जिन्हों ने मेरी सारे प्रोसैस के हैल्प की सी। ते पूरे ओवरऑल प्रोसैस नूं आई थिंक 8 तो 9 महीने लगे सी ते मेरा जर्मन वीज़ा आ गया, मैं इत्थे मूव हो गई सी जर्मन। एंड उस तो बाद ही जे आपां गल करिए इत्थे आके मतलब की चीज़ां हुंदियां जिहड़ियां सानूं फेस करनियां पैंदियां है ना। मैं तुहानूं दस्सिया सी कि दो तरह के सानूं लाइसेंस प्रोवाइड किए जाते, एक फुल एक पार्शियल। जिहड़ा फुल लाइसेंस हुंदा उहदे विच कई केसिस दे विच हुंदा कि जर्मन आके सानूं कोई भी पेपर नहीं देना पैंदा, तुसीं डायरैक्ट एज अ नर्स काम करना स्टार्ट कर दिंदे हो। बट जिहड़ा पार्शियल लाइसेंस हुंदा उहदे विच आके सानूं इत्थे आके एग्जाम्स देने पैंदे आ, कुछ ट्रेनिंग्स करनियां पैंदियां, फिर असीं पेपर दे के फिर तुसीं काम कर सकदे आ। देखो मेरे को एक्सपीरियंस हैगा भी सी फोर्टिस हॉस्पिटल लुधियाना का, फिर भी मैनू पार्शियल लाइसेंस मिले, आई डोंट नो वाई। चलो जो हुंदा चंगे लिए हुंदा है ना। फिर इत्थे आके मैं 3 महीने ट्रेनिंग की। 3 महीने की ट्रेनिंग तो बाद मैं जो भी मेरिया रिक्वायरमेंट सीगियां फरदर मैनू सीखण दी लोड़ सी, वो सारा कुछ मैं वो 3 महीने की ट्रेनिंग दे विच सीखिया। सिर्फ स्टडी की, कोई काम नहीं किया। हाँ उदों भी सानू सैलरी मिलती है, नो डाउट पहले दिन तो ही साडी सैलरी स्टार्ट हो जाती है जिमें असीं मूव हुंने आ। एंड उस तो बाद 3 महीने की ट्रेनिंग तो बाद जो भी तुसीं सिੱਖਦੇ आ तो फिर सानू पेपर देने पैंदे, 2 पेपर। जिहड़ा टैसट हुंदा एग्जाम हुंदा इनू कैंथनीज प्रूफुंग कहंदे आ, प्रूफुंग एग्जाम है ना। तो वो जिहड़े ये 2 तरह के हुंदे आ, एक हुंदा मुंदलिश, एक हुंदा प्राक्तिश। जिहड़ा मुंदलिश हुंदा वा वो स्प्रेशन जो तुसीं बोलदे आ, मतलब जर्मन दे विच है ना, तुहाडी बोली उहदे विच देखी जाती है कि तुसीं किन्ना क वधिया बोल लैंदे हो, या फिर जब तुहानूं कुछ क्वेश्चन पुछया जांदा डिजीज़ वगैरह तुहानूं किन्ना क मतलब नॉलेज होगी, वो सारा उहदे विच हुंदा। एंड दूसरा हुंदा जिहड़ा प्राक्तिश प्रूफिंग हुंदा, प्राक्तिश दे विच की हुंदा कि जो तुसीं काम कीता उहदी प्रैक्टिकल नॉलेज असैस हुंदी आ। ਉਹ ਜਾਂ ਤਾਂ ਕਈ ਕਾਲਜਸ ਦੇ ਵਿੱਚ ਮੈਂ ਦੇਖਿਆ ਕਈ ਮਤਲਬ ਇੱਥੇ ਬਹੁਤ ਸਾਰੇ ਇੰਸਟੀਟਿਊਟ ਨੇ ਜਿਹੜੇ ਇਹ ਟੈਸਟ ਕੰਡਕਟ ਕਰਵਾਉਂਦੇ ਆ। ਕਈ ਆ ਜਿਹੜੇ ਡਮਿਸ 'ਤੇ ਵੀ ਕਰਵਾ ਦਿੰਦੇ ਆ, ਸਾਡਾ ਹਸਪੀਟਲ ਜਾ ਕੇ ਹੋਇਆ ਸੀ। ਠੀਕ ਹੈ, ਉਹ ਜਿਹੜਾ ਪ੍ਰੈਕਟਿਸ ਪ੍ਰੂਫਿੰਗ ਤੁਸੀਂ ਕਲੀਅਰ ਕਰਨਾ ਤੇ ਮੁੰਦਲਿਸ਼ ਪ੍ਰੂਫਿੰਗ ਕਲੀਅਰ ਕਰਨਾ, ਤੇ ਉਹ 3 ਮਹੀਨੇ ਤੋਂ ਬਾਅਦ ਤੁਹਾਡੇ ਕੋਲ 2 ਅਟੈਂਪਟ ਹੁੰਦੇ ਆ। ਤੇ ਮੇਰਾ ਫਸਟ ਅਟੈਂਪਟ ਦੇ ਵਿੱਚ ਹੀ ਦੋਵੇਂ ਪੇਪਰ ਕਲੀਅਰ ਹੋ ਗਏ ਸੀ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ 4th ਮੰਥ ਹੀ ਇੱਥੇ ਆ ਕੇ ਮੈਂ ਐਜ਼ ਅ ਮਤਲਬ ਸਟਾਫ ਨਰਸ ਕੰਮ ਕਰਨਾ ਸਟਾਰਟ ਕਰਤਾ ਸੀ। ਤੇ ਐਂਡ ਜਰਮਨ ਮੂਵ ਹੋਣ ਤੋਂ ਬਾਅਦ 3 ਮਹੀਨੇ ਜਿਹੜੀ ਮੇਰੀ ਟ੍ਰੇਨਿੰਗ ਸੈਸ਼ਨ ਸੀ, ਉਸ ਤੋਂ ਬਾਅਦ ਮੈਂ ਕੈਂਥਨੀਸ ਪ੍ਰੂਫਿੰਗ ਦਿੱਤੇ। ਪ੍ਰੂਫਿੰਗ ਦੇਣ ਤੋਂ ਬਾਅਦ ਸੇਮ ਡੇ ਆਪਾਂ ਨੂੰ ਰਿਜ਼ਲਟ ਪਤਾ ਲੱਗ ਜਾਂਦਾ, ਕਿਉਂਕਿ ਓਰਲ ਪੇਪਰ ਹੁੰਦਾ ਨਾਲ ਦੀ ਨਾਲ ਹੀ ਆਪਾਂ ਨੂੰ ਦੱਸ ਦਿੰਦੇ ਆ ਕਿ ਤੁਸੀਂ ਪਾਸ ਆ ਜਾਂ ਫੇਲ ਆ। ਐਂਡ ਜਿਹੜਾ ਪ੍ਰੈਕਟੀਕਲ ਪੇਪਰ ਹੁੰਦਾ ਉਹਦੇ ਵਿੱਚ ਵੀ ਸਾਨੂੰ ਸੇਮ ਡੇ ਹੀ ਦੱਸ ਦਿੰਦੇ ਆ। ਐਂਡ ਉਸ ਤੋਂ ਆਈ ਥਿੰਕ 1.5 ਮਹੀਨੇ ਬਾਅਦ ਹੀ ਮੇਰੇ ਕੋਲ ਸਰਟੀਫਿਕੇਟ ਆ ਗਿਆ, ਜਿਹਦੇ ਵਿੱਚ ਲਿਖਿਆ ਹੋਇਆ ਸੀ ਕਿ ਤੁਸੀਂ ਐਜ਼ ਅ ਰਜਿਸਟਰਡ ਨਰਸ ਕੰਮ ਕਰ ਸਕਦੇ ਹੋ। ਤੇ ਜਿਹੜੇ ਐਗਜ਼ਾਮ ਦੀ ਮੈਂ ਗੱਲ ਕੀਤੀ ਆ, ਜਿਹੜਾ ਕੈਂਥਨੀਸ ਪ੍ਰੂਫਿੰਗ ਹੁੰਦਾ ਇਹਦੇ ਵਿੱਚ ਆਪਣੇ ਕੋਲ 2 ਅਟੈਂਪਟ ਹੁੰਦੇ ਆ ਕਿ ਤੁਸੀਂ 2 ਵਾਰ ਪੇਪਰ ਦੇ ਸਕਦੇ ਹੋ। ਕਈ ਵਾਰ ਹੁੰਦਾ ਕਿ ਤੁਸੀਂ ਪਹਿਲੇ ਅਟੈਂਪਟ ਦੇ ਵਿੱਚ ਪੇਪਰ ਨਹੀਂ ਕਲੀਅਰ ਕਰ ਸਕੇ ਤਾਂ ਤੁਸੀਂ ਦੂਸਰੇ ਅਟੈਂਪਟ ਦੇ ਵਿੱਚ ਕਰ ਲੈਂਦੇ ਹੋ। ਵੈਸੇ ਮੇਰੇ ਅਕੋਰਡਿੰਗ ਜਿਵੇਂ ਤੁਹਾਨੂੰ ਕਹਾਂ ਤੇ ਕੋਈ ਬਹੁਤ ਔਖਾ ਪੇਪਰ ਨਹੀਂ ਹੁੰਦਾ ਕਿ ਤੁਸੀਂ ਪਹਿਲੇ ਅਟੈਂਪਟ 'ਚ ਕਲੀਅਰ ਨਹੀਂ ਕਰ ਸਕਦੇ। ਤੁਸੀਂ ਮਤਲਬ ਐਗਜ਼ਾਮ ਆ ਜਿਹੜਾ, ਜੇ ਤੁਸੀਂ ਮਿਹਨਤ ਕਰੋ, ਤੁਹਾਨੂੰ ਪ੍ਰੋਪਰ ਸਟੱਡੀ ਮਟੀਰੀਅਲ ਪ੍ਰੋਵਾਈਡ ਕੀਤਾ ਜਾਂਦਾ ਹੈ ਨਾ, ਉਹ ਸਾਰਾ ਤੁਸੀਂ ਤੁਹਾਨੂੰ ਪ੍ਰੋਪਰ ਟਾਈਮ ਵੀ ਹੁੰਦਾ, ਤੁਹਾਡੀਆਂ ਕਲਾਸਿਸ ਹੁੰਦੀਆਂ ਨੇ। ਜਿਵੇਂ ਮੇਰੀ ਕਲਾਸ ਸਵੇਰੇ 8 ਤੋਂ 5 ਵਜੇ ਤੱਕ ਮੇਰੀ ਕਲਾਸ ਹੁੰਦੀ ਸੀ, ਪਰ ਮੈਂ ਕੋਈ ਕੰਮ ਨਹੀਂ ਕੀਤਾ, ਮੈਂ ਸਿਰਫ ਸਟੱਡੀ ਕੀਤੀ ਆ। ਉਦੋਂ ਮਤਲਬ ਪੂਰੇ 3 ਮਹੀਨੇ ਅਸੀਂ ਸਟੱਡੀ ਕੀਤੀ, ਉਸ ਤੋਂ ਬਾਅਦ ਅਸੀਂ ਐਗਜ਼ਾਮਸ ਦਿੱਤੇ ਆ। ਤੁਹਾਨੂੰ ਪ੍ਰੋਪਰ ਟਾਈਮ ਮਿਲਦਾ, ਇੱਦਾਂ ਨਹੀਂ ਹੈ ਕਿ ਮਤਲਬ ਤੁਹਾਨੂੰ ਜਾਂਦੇ ਹੀ ਕੋਈ ਪੇਪਰ ਦੇਣਾ ਪੈ ਜਾਂਦਾ, ਤੁਹਾਨੂੰ ਉਹਦੇ ਲਈ ਪਹਿਲਾਂ ਪ੍ਰੀਪੇਅਰ ਕੀਤਾ ਜਾਂਦਾ। ਐਂਡ ਇਹ ਸੀ ਮੇਰੀ ਹੁਣ ਤੱਕ ਦੀ ਜਰਨੀ ਹੈ ਨਾ। ਤੇ ਆਈ ਹੋਪ ਤੁਹਾਡੇ ਸਾਰੇ ਕੁਐਸਚਨਸ ਆਨਸਰ ਹੋ ਗਏ ਹੋਣਗੇ। ਜੇ ਤੁਹਾਨੂੰ ਲੱਗਦਾ ਕੁਝ ਰਹਿ ਗਿਆ ਵਾ ਜਾਂ ਤੁਹਾਡੇ ਕੋਈ ਕੁਐਸਚਨਸ ਆ, ਤੁਸੀਂ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਜ਼ਰੂਰ ਪੁੱਛ ਸਕਦੇ ਹੋ। ਮੈਂ ਟਰਾਈ ਕਰੂੰਗੀ ਹੋਰ ਵੀਡੀਓਜ਼ ਲੈ ਕੇ ਆਉਣ ਦੀ ਇਸ ਰਿਲੇਟਡ, ਜਾਂ ਫਿਰ ਆਨਸਰ ਕਰਾਂਗੇ ਆਪਾਂ ਤੁਹਾਡੇ ਕੁਐਸਚਨਸ ਨੂੰ ਹੈ ਨਾ। ਤੇ ਉਦੋਂ ਤੱਕ ਥੈਂਕ ਯੂ ਸੋ ਮਚ, ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਤੇ ਸੁਣਿਆ ਮੈਨੂੰ ਹੈ ਨਾ ਹੁਣ ਤੱਕ। ਥੈਂਕ ਯੂ ਸੋ ਮਚ, ਸਤਿ ਸ਼੍ਰੀ ਅਕਾਲ।